बीडीसी न्यूज़ की खास पेशकश की समझे चे तुहाडा स्वागत है। मैं हाँ नीरज बाली। अज दरअसल पहली खबर दे विच असीं गल करन जा रहे हाँ विरोधी, जिवें कि तुहानू पता ही है कि प्रधानमंत्री का बांग्लादेश दे विच विरोध होया, कुछ लोग उत्थे मारी भी गए ने। लेकिन अज असीं गल प्रधानमंत्री की नहीं या बांग्लादेश की नहीं करन जा रहे, अज असीं गल करन जा रहे हैं पंजाब की बीजेपी लीडरस का विरोध होया, तो विरोध भी बड़े तगड़े तरीके दे नाल होया। दरअसल किसानों नूं गुस्सा है क्योंकि अजे तक तिने खेती कानूनों नूं लैके अजे तक फोन कॉल की दूरी तय नहीं हो पाई है। किसान निराश ने, परेशान ने, हताश ने, सो इस करके उन्होंने अपने आप दे विच एक विरोध जाहिर किया। लेकिन विरोध का जो एक तरीका सी वह शायद कितने ना कितने गलत है। इस समय किसानों का खेती कानूनों को लेकर गुस्सा सत्तवें आसमान पर है, तो जिसके मद्देनज़र श्री चरवाल ने पंजाब सूबे के किसानों के वलों वक् वक् थावां ते भाजपा आगुओं का विरोध किया गया। बीजेपी दे चमचे मुर्दाबाद। दरअसल भाजपा आगुओं ने सूबे च कांग्रेस के चार साल पूरे होने मगरों भी सरकार दी कमियां अते नाकामियां जनता सामने लियाउण लई वक्-वक् जिलियां च प्रेस कॉन्फ्रेंसां कीतियां, पर उल्टा भाजपा आगुओं ही किसानों के जोरदार विरोध का सामना करना पिया। तो वेखो तस्वीरां। अजिही विरोध की घटना मलोर तो निकल के सामने आ गई है, जिथे भाजपा के हलका अबोहर के विधायक अरुण नारंग के वलों प्रेस कॉन्फ्रेंस करनी सी, पर किसानों नूं जदों इस बारे पता चलिया उन्होंने इसका विरोध किया, भाजपा के दफ्तर के बाहर धरना दे छड़िया। तो देखो तस्वीरां। इस दौरान ही विधायक अरुण नारंग की गड्डी से किसी ने कालिक भी फोड़ दी, जिस मगरों माहौल होर ज्यादा तनावपूर्ण हो गया। इतने किसानों का वड्डा इकट्ठ वेखन नूं मिलिया। हालत नूं काबू च रखने के लिए पुलिस बल की तैनाती भी की गई, पर बावजूद इसके विधायकों नूं भी पार्टी दफ्तर दाखिल नहीं होने दिया गया, तो किसानों ने जम के हंगामा भी किया। इन्ना ही नहीं, शनिचरवार के दिन बरनाला विखे भाजपा के सूबा आगू प्रवीण बांसल भी पंजाब सरकार की चार साल की कारगुजारी से भाजपा वर्करां दे नाल मीटिंग अते प्रेस कॉन्फ्रेंस करने के लिए आए हुए सन। इन्हां बारे भी किसानों नूं भिणक लग गई। बस फिर की सी तस्वीर तुहाडे सामने आ। बीजेपी दे चमचे मुर्दाबाद। किसानां मजदूरां दा इक जिंदाबाद। भारतीय किसान यूनियन उग्राहां दे वलों बरनाला दे रेस्ट हाउस नूं घेर के भाजपा आगू नूं बंदी बना लिया गया। बस इत्थे नहीं, 25 तारीख यानी कि वीरवार दे दिन भारतीय जनता पार्टी दे सूबा मीत प्रधान ते एससी कमीशन पंजाब दे साबका चेयरमैन राजेश बग्गा पत्रकारां दे सवाल विच उस वेले उलझ गए सन जदों उन्हां नूं किसानी संघर्ष दे नाल जुड़े कुछ सवाल पूछे गए, जिसके कारण उन्होंने प्रेस कॉन्फ्रेंस नूं पूरा ना करना ही मुनासिब समझिया। जनाबी पंजाब सरकार दे वलों पेश किए चार साल के रिपोर्ट कार्ड से प्रश्न चिन्ह लाने के लोगों सरकार की असलियत दसन के लिए प्रेस कॉन्फ्रेंस कर पुजे सन। बागा की प्रेस कॉन्फ्रेंस की खबर मिलते ही किसानी संघर्ष लड़ रहे किसान ते सीटू आगू प्रेस क्लब दे विच पहुंच गए। उन्हें भाजपा आगू के खिलाफ जोरदार नारेबाजी की, यानी कि कुल मिला जुला के ये समझिए कि भाजपा वाले की पंजाब से राजनीति चलना जरा मुश्किल है। मलोर तो चेतनपुरा, बरनाला तो आशीष शर्मा, रोपड़ तो जगजीत सिंह। दिलचस्प किस्सों बारे तो तुम कई बार सुने वेख्या होना, लेकिन अज जो तुम असं दिलचस्प किस्सा विखा जा रहे हैं दरअसल उस दे विच एक परेशानी का सबब भी है, लेकिन दिलचस्प तो अपने आप च जरूर है। दरअसल एक नहर दे विच पाड़ पै जाता है, उस तो बाद किसानों की फसल तबाह हो जाती है। किसान शिकायत करते हैं, दो SDO मौके पर पहुँचते हैं, एक हरियाणा तो एक पंजाब तो। पत्रकार ने सवाल किया हरियाणा वाले SDO साहब न कि सर इस पूरे प्रकरण के पिछे कसूर किसदा है, तो उन्होंने कहा कि पंजाब का कसूर है। जो पंजाब के SDO साहब न सवाल किया कि सर
ਤੁਸੀਂ ਤਾਂ ਦੱਸ ਦਿਓ ਕਸੂਰ ਕਿਸ ਦਾ ਹੈ। ਉਹਨਾਂ ਕਿਹਾ ਕਿ ਹਰਿਆਣਾ ਦਾ ਕਸੂਰ ਹੈ। ਬਿਖਾਨੇ ਉਸ ਪੂਰੀ ਰਿਪੋਰਟ ਦੇ ਵਿੱਚ ਕਿਸਾਨ ਪਰੇਸ਼ਾਨ ਹੈ, ਹਤਾਸ਼ ਹੈ, ਨਿਰਾਸ਼ ਹੈ ਅਤੇ ਸਿੱਟੇ ਤੁਸੀਂ ਆਪ ਕੱਢ ਲਓ ਕਸੂਰਵਾਰ ਕੌਣ ਹੈ। ਵੇਖੋ ਇਸ ਰਿਪੋਰਟ ਨੂੰ। ਕਹਿੰਦੇ ਨੇ ਕਿਸਾਨ ਆਪਣੀ ਫਸਲਾਂ ਨੂੰ ਪੁੱਤਾਂ ਦੇ ਵਾਂਗੂ ਪਾਲਦਾ ਹੈ ਤੇ ਜਦੋਂ ਇਹ ਫਸਲ ਹੀ ਤਬਾਹ ਹੋ ਜਾਵੇ ਤਾਂ ਕਿਸਾਨ ਨੂੰ ਦੁੱਖ ਨਹੀਂ ਲੱਗਦਾ ਬਲਕਿ ਪੂਰੇ ਦਾ ਪੂਰਾ ਟੁੱਟ ਜਾਂਦਾ ਹੈ। ਜਦੋਂ ਕਿਸੇ ਕਿਸਾਨ ਦੀ ਮਿਹਨਤ ਮਿੱਟੀ ਹੋ ਜਾਵੇ ਤਾਂ ਉਸਦੇ ਦਿਲ ਤੇ ਜੋ ਬੀਤਦੀ ਹੈ ਉਸ ਤੋਂ ਸਾਰੇ ਵਾਕਿਫ ਹੀ ਨੇ। ਅਜਿਹਾ ਕੁਝ ਦੇਖਣ ਨੂੰ ਮਿਲ ਰਿਹਾ ਹੈ ਮਾਨਸਾ ਦੇ ਪਿੰਡ ਅਹਿਲੂਪੁਰ ਚ, ਜਿੱਥੇ ਕਿਸਾਨਾਂ ਨੂੰ ਪ੍ਰਸ਼ਾਸਨ ਦੀ ਨਲਾਇਕੀ ਝੱਲਣੀ ਪੈ ਰਹੀ ਹੈ। ਇਲਜ਼ਾਮ ਤਾਂ ਇਹੀ ਨੇ, ਦਰਅਸਲ ਪੰਜਾਬ ਤੇ ਹਰਿਆਣਾ ਦੀ ਸੰਯੁਕਤ ਨਹਿਰ ਚ 20 ਫੁੱਟ ਚੌੜਾ ਪਾੜ ਪੈ ਗਿਆ ਜਿਸ ਦੇ ਕਾਰਨ ਕਿਸਾਨਾਂ ਦੀ ਕਰੀਬ 100 ਏਕੜ ਫਸਲ ਖਰਾਬ ਹੋ ਚੁੱਕੀ ਹੈ। ਤਸਵੀਰਾਂ 'ਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਨੇ ਫਸਲਾਂ 'ਤੇ ਕਹਿਰ ਬਰਸਾ ਦਿੱਤਾ ਹੈ, ਪੱਕੀ ਪਕਾਈ ਫਸਲ ਨੂੰ ਮਿੱਟੀ ਕਰ ਦਿੱਤਾ। ਕਿਸਾਨ ਪਰੇਸ਼ਾਨ ਨੇ, ਹਤਾਸ਼ ਨੇ, ਇਲਜ਼ਾਮ ਲਗਾ ਰਹੇ ਨੇ ਕਿ ਸਭ ਨਹਿਰੀ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਹੋਇਆ ਹੈ ਕਿਉਂਕਿ ਉਹਨਾਂ ਦੇ ਵੱਲੋਂ ਨਹਿਰ ਦੀ ਸਫਾਈ ਨਹੀਂ ਕਰਵਾਈ ਜਾਂਦੀ ਤੇ ਇਹੀ ਵਜ੍ਹਾ ਹੈ ਇਹ 'ਚ ਵਾਰ ਵਾਰ ਪਾੜ ਪੈ ਰਿਹਾ ਹੈ। ਪਰ ਪ੍ਰਸ਼ਾਸਨ ਸੁੱਤਾ ਘੂਕ ਪਿਆ ਹੈ ਤੇ ਖਾਮਿਆਜ਼ਾ ਕਿਸਾਨ ਭੁਗਤ ਰਹੇ ਨੇ। ਇਹ ਨਹਿਰ ਹੈ ਪੰਜਾਬ ਵਾਲੀ, ਉੱਧਰੋਂ ਆਉਂਦੀ ਹਰਿਆਣੇ ਵਾਲੀ ਨਹਿਰ। ਹਰਿਆਣੇ ਵਾਲੀ ਨਹਿਰ ਸਾਡੇ ਆਈ ਵਾਰੀ ਪੰਜਾਬ ਵਾਲੀ ਨਹਿਰ ਦੇ ਵਿੱਚ ਪਾਣੀ ਪੈ ਕੇ ਨੁਕਸਾਨ ਕਰਦੀ ਹੈ। ਤਿੰਨਾਂ ਚਾਰ ਥਾਵਾਂ ਤੋਂ ਸਾਲ ਦੇ ਵਿੱਚ 3-4 ਵਾਰੀ ਟੁੱਟਦੀ ਹੈ ਇਹ ਨਹਿਰ ਜੀ। ਅੱਛਾ, ਪ੍ਰਸ਼ਾਸਨ ਇਸ ਬਾਰੇ ਕੁਛ ਨਹੀਂ ਕਰਦਾ। ਜਦੋਂ ਹੁਣ ਵੱਜ ਗਈ ਨਹਿਰ, ਜ਼ਿਮੀਂਦਾਰਾਂ ਨੇ ਨਹਿਰ ਬੰਨ੍ਹਤੀ ਹੈ ਇਸ ਟਾਈਮ, ਪਰ ਇਹਨਾਂ ਕੋਲ ਹਰਿਆਣੇ ਵਾਲੀ ਨਹਿਰ 'ਤੇ ਅਜੇ ਵੀ ਕਾਬੂ ਨਹੀਂ ਪਾਇਆ ਗਿਆ। ਅਤੇ ਇਹ ਨਹਿਰ, ਇਹ ਜਦੋਂ ਅਸੀਂ ਚੱਲ ਗਏ ਇੱਥੋਂ, ਸਾਰਾ ਪ੍ਰਸ਼ਾਸਨ ਨਾਲ ਦੀ ਨਾਲ ਚੱਲ ਜਾਣਾ, ਇਹਨਾਂ ਨੇ ਕੋਈ ਉਸ ਤੋਂ ਬਾਅਦ ਹੱਲ ਨਹੀਂ ਕਰਨਾ ਇਹਦਾ। ਇਹ ਬੰਨ੍ਹਤੀ ਅਸੀਂ ਬੰਨ੍ਹਣੀ ਆ, ਜਦੋਂ ਟੁੱਟੀ ਅਸੀਂ ਬੰਨ੍ਹਣੀ ਆ, ਪ੍ਰਸ਼ਾਸਨ ਨਹੀਂ ਬੰਨਦਾ ਇਹਨੂੰ। ਇਸ ਟਾਈਮ 250 ਕਿੱਲੇ ਦੇ ਵਿੱਚ ਪਾਣੀ ਫਿਰ ਚੁੱਕਾ, ਜਿਹਦੇ ਨਾਲ ਪੱਕੀ ਕਣਕ ਪੱਕਣ 'ਤੇ ਆਈ ਪਈ ਆ, ਕੁਛ ਕਣਕਾਂ ਪੱਕੀਆਂ ਪਈਆਂ, ਬਹੁਤ ਨੁਕਸਾਨ ਹੋ ਚੁੱਕਾ। ਅਤੇ ਇਸ ਬਾਰੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਕੁਛ ਨਾ ਕੁਛ ਤਾਂ ਇਹਦਾ ਮੁਆਵਜ਼ਾ ਦਿੱਤਾ ਜਾਵੇ ਕਣਕ ਦਾ, ਕਿਉਂਕਿ ਇਹ ਸਾਡੇ ਹੱਥ ਨਹੀਂ ਲੱਗਣੀ ਹੋਣੀ ਕਣਕ। ਇੱਥੇ 2 ਨਹਿਰਾਂ ਕ੍ਰੋਸ ਕਰਦੀਆਂ ਆਪਸ ਵਿੱਚ ਜੀ, ਇੱਕ ਹਰਿਆਣੇ ਵਾਲੀ, ਹਰਿਆਣੇ ਵਾਲੀ ਵੀ ਆਪਣੀ ਨਹਿਰ ਦੀ ਸਫਾਈ ਨਹੀਂ ਕਰਦੇ। ਇੱਥੇ ਪੁਲ ਆ ਜੀ, ਪੁਲ ਦੇ ਵਿੱਚ ਗੰਦ ਲੱਗਣ ਕਾਰਨ ਇਹ ਦੂਸਰੀ ਨਹਿਰ ਦਾ ਪਾਣੀ ਪੰਜਾਬ ਵਾਲੀ ਨਹਿਰ ਵਿੱਚ ਪੈ ਜਾਂਦਾ ਹੈ ਜੀ। ਇਸ ਲਈ ਦੋਵੇਂ ਨਹਿਰਾਂ ਉੱਛਲ ਜਾਂਦੀਆਂ, ਇਸ ਕਰਕੇ ਸਾਲ ਵਿੱਚ 4-5 ਵਾਰੀ ਇਹ ਨਹਿਰ ਟੁੱਟ ਜਾਂਦੀ ਹੈ ਵਾਰ ਵਾਰ ਜੀ। ਇੱਥੋਂ ਟੁੱਟੀ ਪਿਛਲੀ ਵਾਰ, ਉੱਥੋਂ ਟੁੱਟੀ ਸੀ, ਇੱਕ ਵਾਰ ਉੱਥੋਂ ਪਿੱਛੋਂ ਫਿਰ ਟੁੱਟ ਗਈ ਸੀ, ਅੱਜ ਵਾਰ ਅਸੀਂ ਬੰਨਦੇ ਹਾਂ ਜੀ। ਘੱਟ ਤੋਂ ਘੱਟ 250 ਕਿੱਲੇ ਨੁਕਸਾਨ ਹੋ ਚੁੱਕਿਆ ਹੈ ਜੀ। ਜ਼ਿਮੀਂਦਾਰਾਂ ਦੀਆਂ ਕਣਕਾਂ 'ਤੇ ਦੇਖ ਲਓ ਜੀ ਕਿੰਨਾ ਨੁਕਸਾਨ ਹੈ, ਪਰਲੇ ਪਾਸੇ ਬਿਲਕੁਲ ਕਣਕ ਜੀ ਨੀਵੀਂ ਥਾਂ 'ਤੇ ਉਹ ਡੁੱਬ ਚੁੱਕੀ ਹੈ ਜੀ। ਕਿਸਾਨਾਂ ਦੀ ਫਸਲਾਂ ਤਾਂ ਤਬਾਹ ਹੋ ਗਈਆਂ ਨੇ ਪਰ ਪੰਜਾਬ ਤੇ ਹਰਿਆਣਾ ਤੋਂ ਜਾਇਜ਼ਾ ਲੈਣ ਆਏ ਅਧਿਕਾਰੀ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਲਗਾ ਰਹੇ ਨੇ। ਭਾਈ, ਸਾਡੇ ਵਾਲੇ ਪਾਸੇ ਤਾਂ ਸਾਰਾ ਸਹੀ ਹੈ, ਨੁਕਸਾਨ ਤਾਂ ਦੂਜੇ ਪਾਸੇ ਹੋ ਗਿਆ। ਸਾਡਾ ਤਾਂ ਏਰੀਆ ਸਾਫ਼ ਹੈਗਾ ਜੀ ਬਿਲਕੁਲ, ਅਸੀਂ ਬੇਲਦਾਰਾਂ ਤੋਂ, ਮਸ਼ੀਨਾਂ ਤੋਂ ਕਰਾਤਾ ਸਾਫ਼। ਜਿਹੜਾ ਪੰਜਾਬ ਦਾ ਪੋਰਸ਼ਨ ਹੈ, ਇੱਥੇ ਇੱਕ ਸਾਈਫਨ ਹੈ ਛੋਟਾ ਜਿਹਾ, ਉਹਦੇ ਵਿੱਚ ਸਾਰਾ ਅੜੰਗਾ ਫਸਿਆ। ਉਹਨਾਂ ਵੱਲੋਂ ਕੋਈ ਵੀ ਇਹਨਾਂ ਦੀ ਸਫਾਈ ਵਗੈਰਾ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ, ਜਿਹਦੇ ਕਰਕੇ ਸਾਰੀ ਨਹਿਰ ਚੌਕ ਹੋ ਗਈ ਔਰ ਸਾਡੀ ਨਹਿਰ ਵੀ ਸਾਰੀ ਓਵਰਫਲੋ ਹੋਣ ਦਾ ਖਤਰਾ ਹੋ ਰਿਹਾ। ਅਸੀਂ ਇਸੇ ਕਰਕੇ ਇੱਥੇ ਹੁਣ ਵੀ ਮਸ਼ੀਨ ਲਗਾ ਰੱਖੀ ਹੈ, ਸਾਡੇ 10-12 ਬੇਲਦਾਰ ਵੀ ਇੱਥੇ ਮੌਕੇ 'ਤੇ ਮੌਜੂਦ ਨੇ ਤਾਂ ਕਿ ਸਾਡੀ ਨਹਿਰ ਨੂੰ ਨੁਕਸਾਨ ਨਾ ਹੋਵੇ ਕੋਈ। ਹਰਿਆਣੇ ਵਾਲੀ ਤਾਂ ਬਿਲਕੁਲ ਸਾਫ਼ ਹੈ ਜੀ ਨਹਿਰ, ਹੁਣ ਵੀ ਤੁਸੀਂ ਸਾਹਮਣੇ ਦੇਖ ਰਹੇ ਹੋ। ਜਿਹੜਾ ਪੰਜਾਬ ਦਾ ਪੋਰਸ਼ਨ ਹੈ ਉੱਥੇ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਸਫਾਈ ਇਹਦੀ ਹੁੰਦੀ ਹੈ ਪੀਰੀਓਡਿਕਲੀ, ਪਰ ਕਈ ਵਾਰ ਜਦੋਂ ਸਪਲਾਈ ਆਉਂਦੀ ਹੈ ਨਾ ਪਿੱਛੋਂ ਕੋਈ, ਜਾਂ ਤਾਂ ਪਸ਼ੂ ਵਗੈਰਾ ਫਸ ਗਿਆ ਰਾਤ ਨੂੰ। ਰਾਤ ਨੂੰ ਸਾਡੇ ਬੰਦੇ ਇੱਥੇ ਸੀਗੇ 2-2:30 ਵਜੇ, ਉਹ ਸਾਫ਼ ਕਰਕੇ ਗਏ। ਉਸ ਤੋਂ ਬਾਅਦ ਕੋਈ ਪਸ਼ੂ ਵਗੈਰਾ ਫਸਣ ਕਰਕੇ ਇਹਦੀ ਜਿਹੜੀ ਚੋਕ ਹੋਇਆ ਸਾਈਫਨ, ਉਹ ਹੁਣ ਕਲੀਅਰ ਕਰਵਾ ਦਾਂਗੇ ਅਤੇ ਸਪਲਾਈ ਨੋਰਮਲ ਹੋ ਜਾਏਗੀ। ਉਹ ਅਸੀਂ ਕੋਈ ਨਹੀਂ, ਜਿਹੜਾ ਹੈਗਾ ਉਹਦਾ ਕਰ ਲੈਂਦੇ ਮੁਆਇਨਾ, ਬਾਕੀ ਦੇਖ ਲਾਂਗੇ। ਬਾਕੀ ਜਿਹੜਾ ਹੈਗਾ ਇਹਦਾ ਸਪਲਾਈ ਪਿੱਛੋਂ ਅਸੀਂ ਨਾਲ ਦੀ ਨਾਲ ਹੀ ਬੰਦ ਕਰਵਾ ਦਿੱਤੀ, ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਨਾਲ ਦੀ ਨਾਲ ਅਸੀਂ ਇੱਥੇ ਜਿਹੜਾ ਨੱਕਾ ਸੀਗਾ ਉਹ ਵੀ ਇਹਨਾਂ ਨੇ ਮਤਲਬ ਰਲ ਮਿਲ ਕੇ ਬੰਦ ਕਰ ਲਿਆ। ਇੱਕ ਪਾਸੇ ਦੇਸ਼ ਦਾ ਅੰਨਦਾਤਾ ਹੁਕਮਰਾਨਾਂ ਦੇ ਖਿਲਾਫ਼ ਦਿੱਲੀ ਦੇ ਬਾਰਡਰਾਂ 'ਤੇ ਡਟਿਆ ਹੋਇਆ ਹੈ, ਉੱਥੇ ਆਏ ਦਿਨ ਕਿਸਾਨਾਂ ਨੂੰ ਪ੍ਰਸ਼ਾਸਨ ਦੀ ਨਲਾਇਕੀ ਵੀ ਝੱਲਣੀ ਪੈ ਰਹੀ ਹੈ। ਜਦੋਂ ਪੁੱਤਾਂ ਵਾਂਗ ਪਾਲੀ ਹੋਈ ਫਸਲ ਤਬਾਹ ਹੋ ਜਾਵੇ ਤਾਂ ਕਿਸਾਨਾਂ 'ਤੇ ਕੀ ਬੀਤਦੀ ਹੈ ਉਸ ਦਾ ਤੁਸੀਂ ਖੁਦ ਅੰਦਾਜ਼ਾ ਲਗਾ ਹੀ ਲਵੋ। ਬਹਰਹਾਲ ਇਸ ਨੁਕਸਾਨ ਦੀ ਭਰਵਾਈ ਕੌਣ ਕਰੇਗਾ, ਕੀ ਸਮਝੀਏ। ਨਵਦੀਪ ਸਿੰਘ, PTC ਨਿਊਜ਼, ਮਾਨਸਾ। ਹੁਣ ਜਿਸ ਖਬਰ ਨੂੰ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਦਰਅਸਲ ਇਹ ਹੱਲਾ ਬੋਲ ਵਾਲੀ ਕਹਾਣੀਆਂ ਹੈ। ਕੁਝ ਵਰਗ ਹੈ ਜਿਨ੍ਹਾਂ ਨੇ ਸਰਕਾਰ ਦੇ ਖਿਲਾਫ਼ ਹੱਲਾ ਬੋਲ ਦਿੱਤਾ ਹੈ। ਦਰਅਸਲ 'ਚ ਮਾਜ਼ਰਾ ਜੁੜਿਆ ਤੁਹਾਡੇ ਨਾਲ, ਤੁਹਾਡੇ ਬੱਚਿਆਂ ਦੇ ਨਾਲ, ਬੇਸ਼ੱਕ ਸਰਕਾਰ ਦੇ ਨਾਲ ਵੀ। ਵਿਖਾਉਂਦੇ ਉਸ ਪੂਰੀ ਰਿਪੋਰਟ ਦੇ ਵਿੱਚ ਉਹ ਕਿਹੜਾ ਵਰਗ ਹੈ ਜਿਸ ਨੇ ਸਰਕਾਰ ਦੇ ਖਿਲਾਫ਼ ਹੱਲਾ ਬੋਲਿਆ ਇਕੱਠੇ ਹੋ ਕੇ। ਪੰਜਾਬ ਸਰਕਾਰ,
यह हल्ला बोलिया जा रहा है पंजाब सरकार के खिलाफ, यह हल्ला बोलिया जा रहा है सिक्ख्या मंत्री के खिलाफ, यह हल्ला बोलिया जा रहा है उन्हों का जो सरकार के फैसले तो नाराज ने, यह हल्ला है प्राइवेट स्कूल प्रबंधकों का जो सूबा सरकार का जम के पेट स्यापा कर रहे हैं। क्यों कर रहे हैं आओ दसते। दरअसल कोरोना के वाधे प्रकोप के कारण सूबा सरकार ने पंजाब के सारे स्कूलों 31 मार्च तक बंद करने का फैसला किया है। इस फैसले का बड़े पद्धर से विरोध होना भी शुरू हो चुका है। पंजाब का अजिहा कोई शहर नहीं जिथे मापिया अध्यापक स्कूल ड्राइवर ने सरकार के खिलाफ नारेबाजी न की हो, पर सरकार के कनी जू सरकती नजर नहीं आ रही। उनका अपना तर्क है, पर मापे स्कूल प्रबंधक अपने बच्चों का भविख बचाने के लिए लगातार डटे हुए ने। यही वजह है कि मानसा से संगरूर च भी इन्हों वालों सरकार खिलाफ रोस प्रदर्शन किया गया। हाथों च पोस्टर फड़ पंजाब सरकार के नारे लगा के जम के लानत भी पाई गई। तो तुम भी सुन लो ये लानत। ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਮੁਰਦਾਬਾਦ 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 ਇਹ ਤਾਂ ਤੁਸੀਂ ਮਾਨਸਾ ਚ ਦੇਖਿਆ, ਹੁਣ ਜੋ ਸੰਗਰੂਰ ਚ ਹੋ ਰਿਹਾ ਹੈ ਉਹ ਵੀ ਵੇਖ ਲਓ। ਇਹ ਵੀ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਵੱਡੀ ਗਿਣਤੀ ਚ ਸਕੂਲ ਪ੍ਰਬੰਧਕਾਂ ਅਧਿਆਪਕਾਂ ਵਿਦਿਆਰਥੀਆਂ ਸਕੂਲ ਬੈਂਡ ਡਰਾਈਵਰਾਂ ਅਤੇ ਮਾਲਕਾਂ ਵੱਲੋਂ ਸਕੂਲ ਬੰਦ ਕਰਨ ਦੇ ਫੈਸਲੇ ਨੂੰ ਸਰਕਾਰ ਦੇ ਖਿਲਾਫ ਰੋਸ ਮਾਰਚ ਕੀਤਾ ਗਿਆ ਤੇ ਜੰਮ ਕੇ ਆਪਣੀ ਪੜਾਸ ਵੀ ਕੱਢੀ ਗਈ। ਬੱਚਿਆਂ ਦੀ ਪੜ੍ਹਾਈ ਤੇ ਪੈ ਰਹੇ ਬੁਰੇ ਅਸਰ ਦੀ ਦਲੀਲ ਦਿੰਦਿਆਂ ਅਧਿਆਪਕਾਂ ਦਾ ਕਹਿਣਾ ਹੈ ਕਿ ਜਦੋਂ ਸਰਕਾਰਾਂ ਆਪਣੇ ਫਾਇਦੇ ਲਈ ਵੱਡੀਆਂ ਵੱਡੀਆਂ ਰੈਲੀਆਂ ਕਰ ਸਕਦੀਆਂ ਨੇ ਉਦੋਂ ਕੋਰੋਨਾ ਕਿਉਂ ਨਹੀਂ ਹੁੰਦਾ? ਸਿਰਫ ਸਕੂਲਾਂ ਨੂੰ ਹੀ ਕੋਰੋਨਾ ਦੀ ਮਾਰ ਹੇਠ ਦਬਾਇਆ ਜਾ ਰਿਹਾ? ਜਦੋਂ ਲੱਖਾਂ ਕਿਸਾਨ ਦਿੱਲੀ ਬੈਠਾ ਹੈ ਉਹਨਾਂ ਨੂੰ ਕੋਰੋਨਾ ਕਿਉਂ ਨਹੀਂ ਹੋ ਰਿਹਾ? ਸਰਕਾਰ ਨੂੰ ਕੀ ਡਰ ਹੈ? ਜਦੋਂ ਅਸੀਂ ਪੇਰੈਂਟਸ ਕਹਿ ਰਹੇ ਵੀ ਬੱਚਿਆਂ ਦੇ ਸਕੂਲ ਖੋਲ੍ਹੋ, ਅਸੀਂ ਲਿਖਤੀ ਰੂਪ 'ਚ ਵੀ ਦੇਣ ਨੂੰ ਤਿਆਰ ਹਾਂ। ਕੋਰੋਨਾ ਇੱਕ ਬਿਮਾਰੀ ਹੈਗੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗਾ। ਪੂਰੇ ਦੇਸ਼ ਸਾਰੇ ਦੇਸ਼ ਇਸ ਬਾਰੇ ਸੋਚ ਰਹੇ ਨੇ, ਪਰ ਇੱਕ ਗੱਲ ਸੋਚਣ ਦੀ ਇਹ ਵੀ ਹੈਗੀ ਹੈ ਵੀ ਜਦੋਂ ਰੈਲੀਜ਼ ਦੇ ਵਿੱਚ ਕੋਰੋਨਾ ਨਹੀਂ ਫੈਲ ਰਿਹਾ ਜਾਂ ਹੋਰ ਅਦਰਜ਼ ਪੋਲੀਟੀਕਲ ਜਿਹੜੇ ਵੀ ਕੰਮ ਧੰਦੇ ਹੋ ਰਹੇ ਆ ਉਹਨਾਂ ਦੇ ਵਿੱਚ ਨਹੀਂ ਫੈਲ ਰਿਹਾ, ਫਿਰ ਸਕੂਲਾਂ ਦੇ ਵਿੱਚ ਹੀ ਇਕੱਲਾ ਕਿਉਂ ਫੈਲ ਰਿਹਾ ਹੈਗਾ? ਇੰਨੀਆਂ ਰੈਲੀਆਂ ਹੋ ਰਹੀਆਂ ਨੇ ਉਹਨਾਂ ਦੇ ਵਿੱਚ ਤਾਂ ਕੋਰੋਨਾ ਨਹੀਂ ਹੋ ਰਿਹਾ, ਠੀਕ ਹੈ ਨਾ ਜੀ? ਸੈਂਟਰ ਗੌਰਮੈਂਟ ਦਾ ਲਾ ਲਓ ਤੁਸੀਂ, ਸੈਂਟਰ ਗੌਰਮੈਂਟ ਬੰਗਾਲ ਦੇ ਵਿੱਚ ਐਡੀਆਂ ਐਡੀਆਂ ਤਕੜੀਆਂ ਰੈਲੀਆਂ ਕਰ ਰਹੀਆਂ, ਮੋਦੀ ਸਾਹਿਬ ਐਡੀਆਂ ਐਡੀਆਂ ਰੈਲੀਆਂ ਕਰ ਰਹੇ ਨੇ। ਜਿਹੜੇ ਚੁੱਲ੍ਹੇ ਚੌਂਕੇ ਨੇ ਸਾਡੇ ਉਹ ਸਾਰੇ ਖਰਚੇ ਬੰਦ ਹੋਏ ਨੇ, ਬੱਚੇ ਅਸੀਂ ਕਿੱਥੋਂ ਪਾਲਣੇ? ਜੇ ਸਕੂਲ ਚੱਲਣਗੇ, ਸਕੂਲਾਂ ਕੋਲ ਫੀਸਾਂ ਆਉਣਗੀਆਂ, ਉਹ ਸਾਨੂੰ ਤਾਂ ਹਿੱਸਾ ਦੇਣਗੇ, ਤਾਂ ਜਿਹੜੇ ਸਾਡੇ ਘਰ ਦੇ ਖਰਚੇ ਨੇ ਉਹ ਤਾਂ ਚੱਲਣਗੇ। ਬਹਿਰਾਲ ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਹਨਾਂ ਪ੍ਰਦਰਸ਼ਨਾਂ ਦਾ ਸਰਕਾਰ ਤੇ ਕਿੰਨਾ ਕੁ ਅਸਰ ਪੈਂਦਾ ਹੈ। ਮਾਨਸਾ ਤੋਂ ਨਵਦੀਪ ਸਿੰਘ ਤੇ ਸੰਗਰੂਰ ਤੋਂ ਗੁਰਦਰਸ਼ਨ ਸਿੰਘ, PTC ਟੀਵੀ। ਹੁਣ ਜਿਸ ਖਬਰ ਨੂੰ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਦਰਅਸਲ ਇਸ ਖਬਰ ਨੂੰ ਵੇਖ ਕੇ ਤੁਸੀਂ ਚੌਂਕ ਸਕਦੇ ਹੋ। ਇੱਕ ਸ਼ਖਸ ਹੈ ਜਿਸ ਦੇ ਕੋਲ ਇੱਕ ਵਾਕਈ ਬੜਾ ਜ਼ਬਰਦਸਤ ਹੁਨਰ ਹੈ। ਉਹ ਸ਼ਖਸ ਪਾਣੀ ਦੇ ਵਿੱਚ ਪਿਆ ਰਹਿੰਦਾ ਹੈ, ਤੈਰਦਾ ਨਹੀਂ ਹੈ, ਪਿਆ ਰਹਿੰਦਾ ਹੈ। ਇਸ ਸ਼ਖਸ ਨੂੰ ਵੀ ਨਹੀਂ ਪਤਾ ਸੀ ਕਿ ਇਸ ਦੇ ਕੋਲ ਹੁਨਰ ਹੈ, ਰੱਬ ਦੀ ਦਿੱਤੀ ਦੇਣ ਹੈ। ਇਸ ਨੂੰ ਉਦੋਂ ਪਤਾ ਲੱਗਾ ਜਿਸ ਵੇਲੇ ਇਹ ਟਿਊਬਵੈੱਲ 'ਤੇ ਨਹਾ ਗਿਆ ਸੀ। ਪੂਰਾ ਕਿੱਸਾ ਜਾਂ ਪੂਰਾ ਮਾਮਲਾ ਕੀ ਹੈ ਦਿਖਾਉਂਦੇ ਹਾਂ ਇਸ ਰਿਪੋਰਟ ਦੇ ਵਿੱਚ। ਕਹਿੰਦੇ ਨੇ ਕਿ ਰੱਬ ਹਰ ਕਿਸੇ ਨੂੰ ਕੋਈ ਨਾ ਕੋਈ ਹੁਨਰ ਤਾਂ ਬਖਸ਼ਦਾ ਹੀ ਹੈ, ਤੇ ਉਹੀ ਹੁਨਰ ਉਹਨਾਂ ਨੂੰ ਬੁਲੰਦੀਆਂ ਤੱਕ ਵੀ ਲੈ ਜਾਂਦਾ ਹੈ, ਪਰ ਜ਼ਰੂਰਤ ਹੁੰਦੀ ਹੈ ਮਿਹਨਤ ਮੁਸ਼ਕਤ ਕਰਨ ਦੀ। ਆਪਣੀ ਰੋਜ਼ਾਨਾ ਜ਼ਿੰਦਗੀ 'ਚ ਅਸੀਂ ਹੁਨਰ ਤੇ ਕਲਾਬਾਜ਼ੀ ਦੇ ਬਹੁਤ ਸਾਰੀਆਂ ਵੀਡੀਓ ਵੇਖੀਆਂ ਹੋਣਗੀਆਂ, ਤੇ ਜੋ ਅੱਜ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਉਸ ਨੂੰ ਦੇਖ ਤੁਸੀਂ ਸੋਚਣ ਦੇ ਲਈ ਵਾਕਈ ਮਜਬੂਰ ਹੋ ਜਾਵੋਗੇ, ਸ਼ਾਇਦ ਹੈਰਾਨੀ ਵੀ ਹੋਵੇਗੀ, ਭਾਈ ਆਹ ਹੋ ਕੀ ਰਿਹਾ ਹੈ। ਅੱਜ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਵਾਸੀ 125 ਕਿਲੋ ਭਾਰ ਵਾਲੇ ਨੌਜਵਾਨ ਜੁਝਾਰ ਸਿੰਘ ਦੀ, ਜੋ ਆਪਣੇ ਅਨੋਖੇ ਹੁਨਰ ਦੇ ਕਰਕੇ ਜਾਣਿਆ ਜਾਂਦਾ ਹੈ ਤੇ ਫੁੱਲਾਂ ਵਾਂਗ ਪਾਣੀ 'ਚ ਤੈਰਦਾ ਹੈ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਆਪਣੇ ਹੱਥਾਂ ਦੇ ਨਾਲ ਪਾਣੀ ਨੂੰ ਬਿਨਾਂ ਹਿਲਾਏ ਪਾਣੀ ਦੀ ਸਤਹ ਤੇ ਤੈਰ ਰਿਹਾ ਹੈ। ਜ਼ਰਾ ਗੌਰ ਫਰਮਾਓ, ਧਿਆਨ ਦੇ ਨਾਲ ਦੇਖੋ ਇਹਨਾਂ ਤਸਵੀਰਾਂ ਨੂੰ। ਜਨਾਬ ਤਾਂ ਪਾਣੀ ਤੇ ਲੰਮੇ ਪੈ ਕੇ ਕੋਲਡ ਡਰਿੰਕ ਵੀ ਪੀ ਰਹੇ ਨੇ। ਜੁਝਾਰ ਸਿੰਘ ਨੇ ਦੱਸਿਆ ਕਿ ਜਦੋਂ ਉਹ 6 ਸਾਲਾਂ ਦੇ ਸੀ ਤਾਂ ਉਹ ਦੋਸਤਾਂ ਦੇ ਨਾਲ ਖੇਤਾਂ ਵਿੱਚ ਇੱਕ ਟਿਊਬਵੈੱਲ ਵਿੱਚ ਨਹਾ ਰਹੇ ਸਨ। ਅਚਾਨਕ ਉਹਨਾਂ ਦਾ ਪੈਰ ਤਿਲਕਿਆ ਤੇ ਤਿਲਕਣ ਦੇ ਕਾਰਨ ਉਹ ਪਾਣੀ 'ਚ ਡੁੱਬ ਗਏ। ਪਰ ਉਸ ਤੋਂ ਬਾਅਦ ਉਹ ਪਾਣੀ ਦੀ ਸਤ੍ਹਾ ਤੇ ਲੇਟ ਗਏ ਤੇ ਉਸ ਸਮੇਂ ਉਹਨਾਂ ਨੂੰ ਪਤਾ ਚੱਲਿਆ ਕਿ ਇਹ ਰੱਬ ਦੀ ਦੇਣ ਹੈ। ਇਹ ਜੀ ਮੈਂ ਮਤਲਬ 6 ਸਾਲ ਦਾ ਨਹਾ ਰਿਹਾ ਸੀ ਬੱਚੇ ਦੇ ਵਿੱਚ। ਤੁਹਾਨੂੰ ਪਤਾ ਖੂਹਾਂ ਦੇ ਉੱਤੇ 'ਚ ਬੱਚੇ ਮੋਟਰ ਬੋਰਵੈੱਲਾਂ 'ਤੇ ਡੂੰਘੇ ਹੁੰਦੇ ਨੇ, ਅਤੇ ਉਹ ਜਦੋਂ ਮੇਰਾ ਪੈਰ ਫਿਸਲਿਆ ਜੀ ਤਾਂ ਮੈਂ ਨਾ ਥੱਲੇ ਜਾਣ ਦੀ ਬਜਾਏ ਪਾਣੀ ਦੇ ਉੱਪਰ ਆ ਗਿਆ। ਫਿਰ ਮੈਂ ਦੁਬਾਰਾ ਕਰਕੇ ਦੇਖਿਆ ਤਾਂ ਉਹ ਹੀ ਮਤਲਬ ਬਸ ਉਦੋਂ ਮੈਨੂੰ ਪਤਾ ਚੱਲ ਗਿਆ ਜੀ। ਉਹ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ
तैरते जो बहुत जाने वेखो कोई बाहां मारदा कोई लत्तां मारदा कोई ये भी जी वाटर फ्लोटिंग इनू कह देंगे पर आप महाराज जी ये कुदरती देन आपी घंटे 24 घंटे जिन्ना चिर कवे कोई उन्ना चिर ही मतलब सौ सकते हैं आप। वाकई हुनर तो है जुझार सिंह का पर सरकार उन्होंने अनगौलिया कर रही है इल्जाम तो यो लग रहे हैं पर फिर भी मन च सुपना संजोया है वर्ल्ड रिकॉर्ड बनाता दुनिया से अपनी वक्री पहचान बना भी जे किसी कहा भी है भी मैं आह काम कर लेना उन्होंने भी यो कहा भी तू पैसे दे 10-20 हज़ार 50 हज़ार दो तिन्ह बंद ने तो मतलब नहीं मेरी सुपना यह जी कोई टक्करे माई का लाल तो पै जन किसी दिन पेचे तो पता लग जाए भी कि किन्ने पानी है जे जी बस यो ही है भी वर्ल्ड रिकॉर्ड बनाइए तो जिस तरह 1913 के मतलब ये रिकॉर्ड एक 15 घंटे का बनया एक अंग्रेज वालों उस तो बाद नहीं किसी ने बनाया तो आप बनावे आप उन्हें 15 का बनाया पंजियां का बनावे ਨਾਲ ਪਾਣੀ 'ਚ ਤੈਰਾਕੀ ਅਤੇ ਫਲੋਟਿੰਗ ਕਰਦੇ ਤਾਂ ਤੁਸੀਂ ਬਥੇਰੇ ਵੇਖੇ ਹੋਣਗੇ ਪਰ ਜੁਝਾਰ ਸਿੰਘ ਦੇ ਕੋਲ ਜੋ ਹੁਨਰ ਹੈ ਉਹ ਵਾਕਈ ਬਾ ਕਮਾਲ ਹੈ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਰੱਬ ਦੀ ਦੇਣ ਹੈ ਮਨਿੰਦਰ ਮੋਗਾ PTC ਨਿਊਜ਼ ਸ਼੍ਰੀ ਅੰਮ੍ਰਿਤਸਰ ਸਾਹਿਬ PTC ਨਿਊਜ਼ ਦੀ ਖਾਸ ਪੇਸ਼ਕਸ਼ 'ਚ ਅੱਜ ਬਸ ਇੰਨਾ ਹੀ ਨਵੀਆਂ ਤੇ ਤਾਜ਼ਾ ਖਬਰਾਂ ਵੇਖਣ ਲਈ ਵੇਖਦੇ ਰਹੋ PTC ਨਿਊਜ਼ ਮੈਨੂੰ ਯਾਨੀ ਕਿ ਨੀਰਜ ਬਾਲੀ ਤੇ ਮੇਰੇ ਕੈਮਰਾਮੈਨ तुलसी मेहरा नूं दिओ इजाजत कल मिलते हैं इसे प्रोग्राम की समझिए।